ਜਸ਼ਨਪ੍ਰੀਤ ਕੌਰ ਜੀ, ਕਿੱਥੋਂ ਆਏ ਹੋ ਤੁਸੀਂ? ਸ਼ੇਰਗੜ੍ਹ ਤੋਂ। ਹਾਂਜੀ, ਤੁਹਾਨੂੰ ਕੀ ਦਿੱਕਤ ਰਹਿੰਦੀ ਸੀ? ਸਾਹ ਦੀ ਦਿੱਕਤ ਰਹਿੰਦੀ ਸੀ, ਸਾਹ ਲੈਣ 'ਚ ਦਿੱਕਤ ਰਹਿੰਦੀ ਸੀ। ਠੀਕ ਹੈ ਜੀ। ਹੁਣ ਤੁਹਾਨੂੰ ਕਿਵੇਂ ਹੈ ਦਵਾਈ ਲੈਣ ਤੋਂ ਬਾਅਦ? ਇੱਥੇ ਦਵਾਈ ਲੈਣ ਨਾਲ ਬਹੁਤ ਫਰਕ ਹੈ। ਬਹੁਤ ਫਰਕ ਹੈ। ਕਿੰਨਾ ਇੱਕ ਫਰਕ ਹੈ? ਕਿੰਨੇ ਪਰਸੈਂਟ? 70-80% ਫਰਕ ਹੈਗਾ। ਠੀਕ ਹੈ ਜੀ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਦਵਾਈ ਲੈਂਦੇ ਨੂੰ? ਮਹੀਨਾ ਇੱਕ ਹੋ ਗਿਆ। ਤੇ ਮਹੀਨੇ 'ਚ ਤੁਹਾਨੂੰ 70-80% ਫਰਕ ਹੈਗਾ। ਠੀਕ ਹੈ ਜੀ। ਤੇ ਤੁਸੀਂ ਚਾਹੋਗੇ ਬਾਕੀ ਲੋਕ ਵੀ ਤੁਹਾਡੀ